ਲਓ ਜੀ ਬਾਈ, ਲੈ ਕੇ ਬਾਬੇ ਦਾ ਨਾਂ ਅੱਜ ਕਾਤੀ ਦਸ਼ਮੇਸ਼ ਚਾਲੂ। ਬਾਕੀ ਨਾ ਉੱਧਰ ਪਹਿਲਾਂ ਕੱਢਿਆ 2-2.5 ਕਿੱਲੇ, ਬੜੇ ਸੋਹਣੇ ਆ ਨਾ ਬਾਈ। ਇਹ ਬਾਈ ਉਹਨਾਂ ਨੇ ਆਪਣੀ ਵੀਡੀਓ ਦੇਖਦੇ ਆ, ਇਹਨਾਂ ਨੇ ਛੱਲੀਆਂ ਤੋੜੀਆਂ ਹੋਈਆਂ ਨਾ, ਟਾਂਡਿਆਂ ਦਾ ਚਾਰ ਪਾ ਲਿਆ ਤਾ ਉਹਦੇ ਕਰਕੇ ਨਾ ਛੱਲੀਆਂ ਦੀ ਜਿਹੜੀ ਤੋੜ ਕੇ ਰੱਖੀਆਂ ਹੋਈਆਂ। ਚਲੋ ਵਧੀਆ ਇੱਥੇ ਆਪਣੀ ਸੈਟਿੰਗ ਬਣ ਗਈ, ਅੱਜ ਚਲਾਈ ਆ, ਬਹੁਤ ਸੋਹਣੀ ਕੰਬਾਈਨ ਆ ਨਾ ਜਿਹੜਾ ਮਾਲ ਵੀ ਆ, ਬਹੁਤ ਸੋਹਣਾ ਚੜ੍ਹਦੀ ਆ। ਬਾਕੀ ਤੁਹਾਨੂੰ ਉਹਨਾਂ ਪਤਾ ਹੀ ਆ ਵੀ ਥੋੜ੍ਹੀ ਸੈਟਿੰਗ ਤਾਂ ਹੁੰਦੀ ਆ ਜ਼ਰੂਰ। ਬਾਕੀ ਆ ਲੱਗੇ ਆ ਲੇਬਰ ਵਾਲੇ, ਹਾਂ ਬੋਲੀ ਓਕੇ ਗੁੱਲ ਤਾਂ ਬਾਈ ਜਿਵੇਂ ਮੰਨ ਲਓ ਮਾਤ ਕੇ ਚੜ੍ਹਦੀ ਆ, ਹੈ ਨਾ ਆਹ ਤੁਹਾਡੇ ਪਿਆ ਗੁੱਲਾ, ਜਿਵੇਂ ਗੁੱਲਾ ਮਾਂਚ ਕੇ ਇਨਸਾਫ ਕਰ ਦਿੰਦੀ ਆ, ਛੱਡਦੀ ਨਹੀਂ ਦਾਣਾ ਕਰਮ ਵਾਲੀ ਇੱਕ ਵੀ। ਬਾਕੀ ਐਂ ਨਾ ਮਾੜਾ ਮੋਟਾ ਤੁਹਾਨੂੰ ਪਤਾ ਹੀ ਆ, ਮੱਕੀ ਦੇ ਵਿੱਚ ਜੇ ਕਿਤੇ 100-150 ਗੁੱਲੇ ਦੇ ਵਿੱਚ ਨਾ ਇੱਕ ਅੱਧੇ ਨੇ 2-4 ਦਾਣੇ ਲੱਗੇ ਆ ਜਾਣ ਤਾਂ ਫਿਰ ਬਾਈ ਟੁੱਟ ਹੋ ਜਾਂਦੀ ਆ, ਜਿਹੜੇ ਸਾਫਤੇ ਨੇ ਉਹਨਾਂ ਦੀ ਟੁੱਟ ਹੋ ਜਾਂਦੀ ਆ ਨਾ। ਜਿਹੜੇ ਇਹ ਚੀਜ਼ ਆ ਆਹ ਬਹੁਤ ਵਧੀਆ ਨਾ ਕਹਿ ਦੀ ਆਪਾਂ, ਜਿਹੜਾ ਇਸ ਟਾਈਮ ਚੱਲਦੀ ਆ ਗੱਡੀ ਬਹੁਤ ਸੋਹਣੀ ਚੱਲਦੀ ਆ। ਬਾਕੀ ਤੁਸੀਂ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਨਾ ਆਪਣੇ ਵੱਲੋਂ, ਸਾਡੇ ਕਹਿੰਦੇ ਤਸੱਲੀ ਆ, ਜੇ ਕੋਈ ਕਮੀ ਪੇਸ਼ੀ ਹੋਏ ਤਾਂ ਮੇਰਾ ਵੀ ਜ਼ਰੂਰ ਦੱਸਿਓ। ਤੁਹਾਡਾ ਸਾਰਿਆਂ ਦਾ ਨਾ ਬਹੁਤ ਬਹੁਤ ਧੰਨਵਾਦ ਮੇਰਾ ਇੰਨਾ ਹੀ ਸਪੋਰਟ ਕਰਨ ਵਾਸਤੇ। ਲਵ ਯੂ ਆ ਬਾਈ ਸਾਰਿਆਂ ਨੂੰ ਜਿਹੜੀ ਆਪਣੇ ਸਪੋਰਟ ਕਰਕੇ ਖੜ੍ਹੇ ਆ।